अस्सलाम वालेकुम भैन दे भराओ, मैं तुहाडा अपना जफरी खान। ते चूंकि रोजे शुरू हो गए ने, अज रोजा भी रखे। मेरे वालों जिथे जिथे भी मैं सुनिया जा रहा है, मैं देखा जा रहा है, सब न रमजान उल मुबारक बहुत बहुत मुबारक हो। असी सिलसिला शुरू कर रहे हैं कि कोई ना कोई गैसट, कोई ना कोई मेहमान, जोड़े कि मैं फोन कर करके कह जी अभी तेरिया हांडियाँ वेखते। तो इस तरह ही असं कोशिश करा कि हर अवतारी के उत्ते ना तुम कोई ना कोई गैसट, कोई ना कोई मेहमान असी जरूर दईए। अस्सलाम वालेकुम जी, सब भैन भाइयों अस्सलाम वालेकुम, रमजान का महीना मुबारक हो गया जी। अज चुके अवतारी है, तो मैं क्या जब अवतारी लिए कुछ बनाइए। ऐसी लाए सी इधर मटन, एक्चुअली साढ़े एक गैसट आ रहे हैं, उन्होंने फरमायश से अच्छ कुछ पक रहे हैं। साढ़े सीनियर फनकार ने उन्होंने राती फोन आया कि यार जफरी अफतारी मैं तेरे नाल करनी। मैं क्या पिस मिल लो आज साढ़े को। एक गलती हो गई है भैन के भरा, असं यह चूल्हा लैके आए हैं, तो यह चूल्हा जो ना मैं लगता थोड़ा जहा खराब आ गया। हम अज तो असं करा जो खाव पकावे जिमें भी होया, कल तो वेखा कुछ सही। ये साड़ियाँ हांडियाँ करूँगी कालियाँ सियाह, ऐ चूल्हा स्पेशल मंगाया। नमक, मिर्च, हल्दी, काली मिर्च, कलवंजी असी ऐड की थी। ये चीज़ा जिन्ना तुसी अपना हसबे जायका जिन्ना जिन्ना तुहाडा मीट या जिन्ना गोश्त उहदे हिसाब नाल तुसी पा लो। ऐ जी साढ़े चुल्हे की प्रॉब्लम, ये हांडियां कालियां कर रहे हैं, असी अपने नवा लैके आए। अच्छा असं हाली भी नहीं दस रहे कि अस की पका रहे।
ਬਿਸਮਿਲਲਾ ਬੈਂਚ ਕਿਨੇ ਬਣਵਾਇਆ ਜੀ ਇਹ ਬਾਜੀ ਤੁਸੀਂ ਆਪ ਲੋ ਨਹੀਂ ਤੁਸੀਂ ਕੋ ਆਪਣੀ ਦਾਦ ਲੈ ਲਓ ਲੈ ਨਹੀਂ ਮੈਂ ਕਿਹਾ ਤੁਸੀਂ ਕੋ ਆਪਣੀ ਦਾਦ ਲੈ ਲਓ ਕਿਸਤਾ ਜੀ ਅਸੀਂ ਤੁਹਾਨੂੰ ਕਿਹਾ ਸੀ ਇੱਥੋਂ ਇੰਜ ਕਰ ਲਓ ਦਿੱਤੇ ਉਹ ਸ਼ਾਇਦ ਉਹ ਦੂਸਰਾ ਸੀ ਨਾ ਮੇਜ਼ ਤੇ ਉਹ ਮੈਂ ਹਿਲਦਾ ਹੁੰਦਾ ਸੀ ਨਹੀਂ ਆ ਠੀਕ ਹੈ ਹੈ ਇਹ ਸਹੀ ਹੈ ਪ੍ਰੋਪਰ ਟੇਬਲ ਉੱਚਾ ਬਣ ਗਿਆ ਲੋ ਜੀ ਇਹ ਅਸੀਂ ਤੁਸੀਂ ਸਮਝੋ ਭੈਣ ਦੇ ਭਰਾਓ ਇਹ ਵੀ ਇੱਕ ਦੇਸੀ ਦਮ ਹੈ ਅਸਲਾਮ ਵਾਲੇਕਮ ਵੀ ਹੋ ਐ ਵੇਖ ਮੇਰ ਕੱਢ ਕੇ ਲਿਆ ਇਹ ਦੇਸੀ ਦਮ ਹੈ ਜਿਹੜਾ ਅਸੀਂ ਦੇ ਦਿੱਤਾ ਟਰਾਪ ਲਿਆ ਇਹ ਹੁਣ ਅਸੀਂ ਤਕਰੀਬਨ 15-20 ਮਿੰਟ ਬਾਅਦ ਟੱਕਣ ਚੁੱਕਾਂਗੇ ਤੇ ਮੈਨੂੰ ਲੱਗਦਾ ਗੋਸ਼ਤ ਨਹੀਂ ਗਲਿਆ ਹੋਏਗਾ ਅਫਰੀ ਸਾਹਿਬ ਕਿਆ ਸੋਹਣਾ ਫਾਰਮ ਹਾਊਸ ਬਣਾਇਆ ਕਿਆ ਬਾਤ ਹੈ माशाल्लाह जी इस वक्त हम हैं जफरी खान साहब के फार्म हाउस पे और आज उन्होंने अफतारी रखी है और खाना बना रहे हैं हमारे लिए जफरी साहब बैठे बड़े फनकार कह रहे ने अस्सलाम वालेकुम के अपना भाई ताहर नू लिया के दियो पुदीना जेड़ा फनकारा ना माहौल मैनू पुछया भी गया की खाना मैं आलू गोश्त अच्छा हालांकि मैं उदो दा अपने भैणां ते भरावां दस नहीं रहा की पका रहे मेरा वैसे ही जेह ने कहा सी के फलियां ते छोटा गोश बनांदा ते उन्होंने कहा नहीं जी वो कह रहे ने आलू गोश मैं जरा अफतारी तो बाद आलू गोश दा रिचार्ज ज्यादा हां नाल वैसे भी मैं आलू वाला जरा पुलाव नाल बना रहा वाह जी क्या बात बैठो हुण दसो रेस्टोरेंट पे आए नहीं हुण दसो पुदीना ते धनिया तुसीं आप तोड़ोगे के मैं तोड़ के लिया आप ही तोड़ेंगे नहीं असीं अपने घर आए हां वाहवा देर पानी च भिओ क्योंकि पिलर जी उन्हें बनाए ने ठीक है धनिया भी तुहाडे को पटवाने आ ਨਹੀਂ ਤੇ ਤੁਸੀਂ ਆਪਣਾ ਕਿੱਥੇ ਡਰਾਮਾ ਸ਼ਰਮਾ ਕਿੱਥੇ ਕਰ ਰਹੇ ਸੋ ਮੈਂ ਅਲਫਲਾ ਯਾਰ ਚੁੱਕੋ ਨੂੰ ਚੁੱਕ ਲੈਗਾ ਇਹ ਭਾਜੀ ਦੰਦਾਂ ਨਾਲ ਵੀ ਚੁੱਕ ਲੈਂਦਾ ਜਿਵੇਂ ਚੁੱਕ ਲੇਗਾ ਕਿਉਂਕਿ ਕੱਲ ਮੈਂ ਜਦੋਂ ਇਹਦੇ ਗਿਆ ਨਾ ਗਲੀ 'ਚ ਇਹਨੇ ਆਪਣਾ ਮੁੰਡਾ ਚੁੱਕਿਆ ਸੀ ਤੇ ਮੈਂ ਕਿਹਾ ਜੀ ਇਹਨੇ ਮੁੰਡਾ ਚੁੱਕ ਰਿਹਾ ਤੁਸੀਂ ਆਪਣਾ ਆਪਣਾ ਗਲਤ ਸਮਝਿਓ ਕਿਸੇ ਦਾ ਚੁੱਕਿਆ ਕਿਸੇ ਦਾ ਚੁੱਕਿਆ तेन नहीं पता मेदा बहुत ज्यादा चलो बाकी सारे अपने डूंगा भर के रख दे सेट देखो हो रहा है क्या जी बस थोड़ा जा टेक्निकल चीजा होंदिया ने जिहड़ियां के देखो लपाई हो रही है इंशाल्लाह आस्ता आस्ता मुकम्मल हो रहा है
ਦੇਖੋ ਤੇ ਸਹੀ ਜੋੜਾ ਭਾਜੀ ਮੈਨੂੰ ਕਿਹੜਾ ਵੀ ਕਿ ਸਮਝ ਗੁਲਟੇਰੀ ਹਾਂ ਨਹੀਂ ਤੁਹਾਡੇ ਤੇ ਮੈਂ ਯਕੀਨ ਆ ਵੀ ਇਹ ਵੱਡੇ ਹੋ ਜਾਣੇ ਨੇ ਤੇ ਹੁਣ ਤਾਂ ਮੂੰਹ ਤੇ ਹੁਣ ਤਾਂ ਸਮੂਤਾ ਬਾਹਰ ਆ ਰਹੀ ਹੈ ਹੁਣ ਦੇ ਉਹਨਾਂ ਇਹਨਾਂ ਤੇ ਵੀ ਇਹ ਵੇਖੋ ਵਿਚਾਰੇ ਨੇ ਕਿੱਥੇ ਲਿਆ ਕੇ ਰੱਖ ਲਿਆ ਉਦਾਸ ਹੋ ਮੇਰੇ ਬਲੌਗ ਦੇ ਉੱਤੇ YouTube ਤੇ ਚੜਿਆ ਹੋਇਆ ਹੈ ਤੁਸੀਂ ਉਹ ਵੇਖਣਾ ਮਨ ਅੱਛਾ ਇਹ ਪਾਲੀ ਮਾਲ ਤੋਂ ਵੀ ਜ਼ਿਆਦਾ ਹੋਰ ਲੱਗਾ ਗਿਆ और फिर हम उनके सब्जियों के बागात में आए जफरी खान से और फिर हमने उनके बागात के टमाटर खाए गलत फहमी की माफी होंगी है ना सॉरी अल्लाह तू खा ला वाह जी वाह यार की रेस्ट मारो यार देखो मैं वैसे ना जफरी धनिया जेड़ा ना लसन लगा धनिया ला गया माने मैं तो भैन ताहर को तोड़ाना सी यार नहीं नहीं कोई गल नहीं मैं भी तोड़ लेना ए एल एल मैं भी तोड़ना ए तोड़ो जरा थोड़े तक नहीं है जल्दी पत्ते तन पसंद ने तोड़ो जरा यार क्या वैसे है गल है जे सारे लोग जिन्ना को जमीना ने ना हां जी वो सारे लोग अगर इंजी कर लेना ना कि ताजा सब्जियां देखो एक एकड़ दे विच सब्जियां उगाईयां हो ना धनिया टमाटर सब्जी बहुत अच्छा लगता मंडी भी भेज सकते एक एकड़ बीजिया हूं तो इनी हो जाती है हाँ तेरा तो बहुत दिल कर रहा होगा खान तो आसफ शाह आसफ शाह ईरान का फौजी हों ईरान का फौजी है तो छे सत महीने हो गए तनखा भी नहीं मिलन रही उन्होंने कहा सानू शक है तू पाकिस्तान यार नहीं यार मजा है खुदा मैं तेन दसिया ना कि यह धनिया जरा ना किन्या साल बाद मैं देखे हूं तो सानू धनिया की शकल ही भुल गई है कि केहो जहा धनिया होंदा ते केहो जहा नहीं तो बाद सारे बताऊं लगे जी बैंगन अच्छा वो कचनार भी ला भेड़े कचनार असी लाई हुई है लेकिन वो हाली फुटी नहीं अजकल मौसम हाँ जी हाँ जी लग जाएगी लग जाएगी मैं ना अज जरा शिकार कर रहा है देखो ना लाल टमाटर का शिकार कर देखो नाजिम ये जो असि कट के सलाद दे विच पाउंगे हाँ जी हाँ जी हाँ जी मेरी पूरी टीम है मामा तुसी मेरे आन तक ना अली ने पैर छड़े नहीं नहीं छड़ते ने छड़ते ने ओहो तुसी मामा ना दो मिनट बाद एदियां ना तुसी ओ करो एदी रख के ना सिर्फ एदी जखनी कट लो बाकी है मामा
ਤਾਂ ਅੱਜ ਤੇ ਭਾਂਤ ਹਰੋਂ ਨਮਾਜ਼ ਪੜ ਰਹੇ ਨੇ ਜੀ ਜੀ ਨਮਾਜ਼ ਪੜ ਕੇ ਆਂਦੇ ਨੇ ਤੇ ਫਿਰ ਅਸੀਂ ਇੱਧਰ ਉਹਨਾਂ ਨੂੰ ਦੁਬਾਰਾ ਲੈਣੇ ਆ ਵੀਡੀਓ ਚ ਮਾਮਾ ਮੈਂ ਉਧਰ ਗਿਆ ਤੂੰ ਸਪੀਡ ਨਾਲ ਬੇਸਨ ਵੀ ਸਿੱਧਾ ਕਰ ਲੈ ਨਹੀਂ ਮੈਂ ਜਰਾ ਨਹੀਂ ਸਹੀ ਹੈ ਰੋਜ਼ੇ ਦਾ ਟਾਈਮ ਜਿਹੜਾ ਹੋਣ ਲੱਗ ਪਿਆ ਸਹੀ ਟਾਈਮ ਸ਼ੁਰੂ ਹੈ ਹਾਂ ਜੀ ਸਤਾਜ ਰਿਜ਼ਲਟ ਤੇ ਬਹੁਤ ਆਲਾ ਮਾਸ਼ਾਅੱਲਾ ਹਾਂਡੀ ਦਾ ਅਸੀਂ ਖੁਸ਼ਬੂ ਚੈੱਕ ਕਰ ਬੈਠੇ ਤੁਸੀਂ ਨਮਾਜ਼ ਪੜ੍ਹ ਰਹੇ ਸੀ ਲਿਆ ਯਾਰ ਕਿੱਥੇ ਵੇ ਕੱਢਾਂ ਤੁਹਾਨੂੰ ਦਿਆਂ ਕੀ ਯਖਨੀ ਕੱਢ ਲਾਂ ਵਿੱਚੋਂ ਇਹਦੇ 'ਚ ਕੱਢਾਂਗੇ ਕੱਢ ਲਈ ਨਾ ਆਹ ਹਾ ਹਾ ਸੁਭਾਨ ਅੱਲਾ ਬਿਸਮਿਲ ਨਹੀਂ ਮੈਂ ਕਿਹਾ ਤਾਹਰ ਭਾਈ ਨੂੰ ਪੁੱਛੋ ਜੇ ਕਹਿੰਦਾ ਤੇ ਦੇਸੀ ਘਿਓ ਬਣਾ ਲਈਏ ਹੈ ਠੀਕ ਹੈ ਚਮਚਾ ਦੇਸੀ ਘਿਓ ਦੇਸੀ ਘਿਓ ਲਿਆ ਮੈਂ ਕਹਿੰਦਾ ਤੇਰਾ ਭਾਈ ਤਾਂ ਦੇਸੀ ਘਿਓ ਚਾਹ ਜਦੋਂ ਪਾਈਏ ਤਾਂ ਮਜ਼ੇ ਤਾਂ ਤਾਹਰ ਭਾਈ ਵੈਸੇ ਵੀ ਮਤਲਬ ਨਾ ਮੈਂ ਜਦੋਂ ਸਟਰਗਲ 'ਚ ਗਿਆ ਸੀ ਨਾ ਉਦੋਂ ਵੀ ਤਾਹਰ ਭਾਈ ਦਾ ਬੜਾ ਮਤਲਬ ਹੱਥ ਹੈਗਾ ਸੀ ਨਾਲ ਕਿਰਾਇਆ ਕਰਵਾਇਆ ਵੀ ਕਦੀ ਦੇ ਦੇਣਾ ਮੈਂ ਕਦੀ ਨਹੀਂ ਗੱਲ ਭੁੱਲਦਾ ਹੁੰਦਾ ਅਤੇ ਅੱਲਾ ਦੇ ਹੁਕਮ ਨਾ ਹੀ ਕਦੀ ਮੈਂ ਝੂਠ ਬੋਲਿਆ ਤਾਹਰ ਭਾਈ ਦਾ ਸਟਰਗਲ 'ਚ ਬੜਾ ਸਾਥ ਸੀ ਮਤਲਬ ਕਿਤੇ ਸੀਨ ਸੂਨ ਵੀ ਦਵਾ ਦੇਣਾ ਜੇ ਕਿਤੇ ਘਰ ਆਉਣ ਲੱਗਿਆ ਕਰੈਸ਼ ਰਿਹਾ ਨਹੀਂ ਹੋਣਾ ਬਸ ਬਸ ਕਰੈਸ਼ ਰਿਹਾ ਵੀ ਦੇ ਦੇਣਾ ਇਸ ਕਰਕੇ ਤਾਹਰ ਭਾਈ ਜ਼ਿਆਦਾ ਐਕਸਾਈਟਡ ਆ ਥੋੜ੍ਹਾ ਜਿਹਾ ਲੈ ਕੇ ਤੈਨੂੰ ਪਤਾ ਹੈਗਾ ਕਹਿੰਦਾ ਜੈੱਟ ਚੇਂਜ ਕਰਨਾ ਤੇ ਚੁੱਲ੍ਹਾ ਸਾਡਾ ਸਹੀ ਹੋ ਜਾਏਗਾ ਨਵਾਂ ਲਿਆਇਆ ਮੈਂ ਸਹੀ ਕਿਹਾ ਸੀ ਤੁਸੀਂ ਸਹੀ ਕਿਹਾ ਵਾ ਲੇਕਿਨ ਉਹਦਾ ਕੋਈ ਪ੍ਰੈਕਟੀਕਲ ਹਲੇ ਮੈਨੂੰ ਕੋਈ ਨਜ਼ਰ ਨਹੀਂ ਆਇਆ ਯਕਦਮ ਹੀ ਨਾ ਉਹਦੇ ਵੱਲ ਵੋਟਾਂ ਪਵਾਈ ਜੋ ਇਹ ਇਲੈਕਟ੍ਰੀਸ਼ੀਅਨ ਦਾ ਵੀ ਕੰਮ ਕਰ ਲੈਂਦਾ ਪੂਰਾ ਮਾਮਾ ਫ੍ਰਿਜ ਏਸੀ ਦਾ ਮਕੈਨਿਕ ਹੈ ਤੇ ਉਹ ਕਹਿ ਰਿਹਾ ਕਿ ਇਸ ਨਾਲ ਚੁੱਲ੍ਹੇ ਦਾ ਇੱਕ ਜੈੱਟ ਪੈਣਾ ਉਹ ਅਗਰ ਤੁਸੀਂ ਲੈ ਆਓ ਤੇ ਮੈਂ ਹੁਣੇ ਪਾ ਦਿੰਦਾ ਤੇ ਚੁੱਲ੍ਹਾ ਸਹੀ ਹੈ ਇਹ ਸਿਲੰਡਰ ਦੇ ਨਾਲ ਜਿਹੜਾ ਯੂਜ਼ ਕਰੀਦਾ ਨਾ ਬਿਜਲੀ ਦਾ ਵੀ ਕੰਮ ਹੋਣ ਵਾਲਾ ਤੇ ਹੁਣੇ ਕਰਵਾ ਲਿਆ ਆਇਆ ਯਾਨੀ ਜਿਹੜਾ ਇਹਨੂੰ ਛੱਡ ਜਾਓ ਫਿਰ ਇਹਦੇ ਵਿੱਚ ਜਿਹੜਾ ਲੱਗਾ ਹੁੰਦਾ ਨਾ ਜੈੱਟ ਇਹਨੂੰ ਛੱਡ ਜਾਓ ਇਹਨੂੰ ਛੱਡ ਜਾਓ ਛੱਡ ਜਾਈਏ ਇੱਥੇ ਹਾਂ ਨਹੀਂ ਛੱਡ ਜਾਈਏ ਤੇ ਕੱਲਾ ਹੀ ਇੱਥੇ ਉਦਾਸ ਹੋ ਜਾਏਗਾ ਮੁੜ ਕੇ ਛੱਡਣਾ ਨਹੀਂ ਨਾ ਛੱਡਣਾ ਨਹੀਂ ਤੂੰ ਤੇ ਇਹ ਤਾਂ ਮੋੜਵਾ ਕਰਕੇ ਆਏ ਉਹਨਾਂ ਨੇ ਦੱਸੋ ਤੂੰ ਮਰੀ ਜਾਂਦੇ ਕੀ ਕਰਦੇ ਹੋ ਸਾਫ ਕਰਦਾ ਕਰਦਾ ਸਗੋਂ ਦਾਗ ਲਾਤਾ ਸੀ ਉਹਨੇ ਜੀ ਉਹਨਾਂ ਨੇ ਜੀ ਝਰਤੇ ਨੇ ਤੌਲ ਕਿਹੜਾ ਸੀ ਝਰਾਤੇ ਨੇ ਚੌਲ ਤੇ ਧਰਤੇ ਨੇ ਚੌਲ ਝਰਤੇ ਨੇ ਚੌਲ ਇਹੋ ਜਿਹਾ ਬੰਦਾ ਪਕਾ ਪਕੂ ਕੇ ਕਹਿਣਾ ਹੁੰਦਾ ਐ ਪਲੇਟ ਕੋਲ ਵੀ ਮੇਰੀ ਲੈ ਆਪ ਹੀ ਕੋਲ ਲੈ ਪਹਿਲੇ ਫੈਸਲਾ ਕਰ ਲਾ ਬਾਬਾ ਦਾ ਸੋਟਾ ਲੁਕ ਅੱਛਾ ਮੈਂ ਕਿਹਾ ਇਹੋ ਜਿਹੇ ਮਾਮਲੇ 'ਚ ਨਾ ਕਈ ਵਾਰੀ ਇੰਜ ਵੀ ਹੁੰਦਾ ਹੁੰਦਾ ਕਿ ਜਿਹੜੀ ਬੰਦੇ ਨੇ ਬੋਟੀ ਚੈੱਕ ਕੀਤੀ ਹੁੰਦੀ ਨਾ ਸਿਰਫ ਉਹ ਹੀ ਇਕੱਲੀ ਗਲੀ ਹੁੰਦੀ ਬਾਕੀ ਬਾਕੀ ਸਾਰਾ ਗੋਸ਼ ਉਂਝ ਹੀ ਭੜਾਉਂਦਾ ਫਿਰ ਨਾ ਤੁਸੀਂ ਕਹੋਗੇ ਆਲੂ ਗੋਸ਼ ਹੀ ਯਾਰ ਤੇ ਗੱਲਾਂ ਕੀ ਕਰਦੇ ਔਰ ਜ਼ਿਆਦਾ ਮਜ਼ੇ ਵਾਲੀ ਗੱਲ ਇਹ ਵੇ ਕਿ ਜ਼ਫਰੀ ਖਾਨ ਆਪ ਪਕਾ ਰਿਹਾ ਘਰ ਤੇ ਅਸੀਂ ਸਿਰ ਹੋ ਜਾਂਦੇ ਹਾਂ ਨਾ ਕਿ ਭੈਣ ਸਾਡੀ ਨੇ ਪਕਾਇਆ ਹੁੰਦਾ ਇੱਥੇ
ਯਾਨੀ ਵਾਜ਼ਿਆ ਹੋ ਗਿਆ ਕਿ ਜ਼ਫਰੀ ਖਾਨ ਆਪ ਪਕਾ ਰਿਹਾ ਆ ਦੇਸੀ ਘਿਓ ਚ ਆਲੂ ਗੋਸ਼ਤ ਓਏ ਹੋਏ ਹੋਏ ਦੇਸੀ ਘਿਓ ਮੈਂ ਕਹਿੰਦਾ ਦੇਸੀ ਘਿਓ ਵੀ ਇੱਥੋਂ ਪਿੰਡੋਂ ਗਾਂ ਦਾ ਮੰਗਾਇਆ ਹੈ ਵਾਹ ਜੀ ਅੱਛਾ ਇਹ ਇੱਕ ਦੋ ਚੀਜ਼ਾਂ ਹੁੰਦੀਆਂ ਭਾਈ ਤਾਹਰ ਮੱਝ ਦਾ ਦੁੱਧ ਲੋਕੀ ਜ਼ਿਆਦਾ ਯੂਜ਼ ਕਰਦੇ ਨੇ ਹਾਂ ਮੱਝ ਦਾ ਦੁੱਧ ਹੁੰਦਾ ਸੁਸਤ ਅੱਛਾ ਗਾਂ ਦਾ ਦੁੱਧ ਹੁੰਦਾ ਚੁਸਤ ਉਹ ਇਸ ਤਰ੍ਹਾਂ ਹੀ ਘਿਓ ਹੈ ਜੇ ਤੁਸੀਂ ਮਤਲਬ ਮੱਝ ਦਾ ਦੇਸੀ ਘਿਓ ਖਾਂਦੇ ਹੋ ਨਾ ਦੁੱਧ ਦਾ ਤੇ ਉਹ ਥੋੜਾ ਜਿਹਾ ਹੁੰਦਾ ਸੁਸਤੀ ਪਾਉਣ ਵਾਲਾ ਤਾਕਤ ਜ਼ਿਆਦਾ ਹੋਏਗੀ ਨਹੀਂ ਗਾਂ ਚ ਜ਼ਿਆਦਾ ਜਿਹਦੇ ਚ ਚੁਸਤੀ ਜ਼ਿਆਦਾ ਉਹਦੇ ਵੈਸੇ ਦੋ ਚੀਜ਼ਾਂ ਦਾ ਤੇ ਮੈਂ ਅਕਸਰ ਤਿੰਨ ਚੀਜ਼ਾਂ ਦਾ ਅਕਸਰ ਲੋਕਾਂ ਨੂੰ ਕਹਿੰਦੇ ਆ ਸੁਣਿਆ ਗਾਂ ਦਾ ਦੁੱਧ ਬੱਕਰੀ ਦਾ ਦੁੱਧ ਤੇ ਊਂਠਣੀ ਦਾ ਦੁੱਧ ਹਾਂ ਬਹੁਤ ਹੀ ਆਲਾ ਚੀਜ਼ ਮੱਝ ਦਾ ਕੋਈ ਏਡਾ ਜ਼ਿਕਰ ਨਹੀਂ ਹੋਇਆ ਉਹ ਸਿਰਫ ਤਾਕਤ ਹੈ ਯਾਨੀ ਕਿ ਵੈਸੇ ਨਹੀਂ ਮੱਝ ਪੀ ਲਓ ਚਲੋ ਮੱਝ ਤੁਸੀਂ ਇੰਜ ਕਹਿ ਲਓ ਨਾ ਕਿ ਅਸੀਂ ਬਹੁਤ ਹੀ ਵੇਖੀਏ ਤਾਂ ਹਾਂ ਹਾਂ ਵੈਸੇ ਗਾਂ ਦਾ ਜਿਹੜਾ ਦੁੱਧ ਹੈ ਉਹ ਜ਼ਿਆਦਾ ਮੱਝ ਜੀ ਆਪਣਾ ਤਾਰਫ ਕਰਾਉ ਨਾ ਤੁਸੀਂ ਉਹਨਾਂ ਦਾ ਤਾਰਫ ਹੀ ਨਹੀਂ ਕਰਵਾਇਆ ਤਾਰਕ ਮੁਗਲ ਸਾਹਿਬ ਆਪਣੇ ਫੈਸਲਾਬਾਦ ਦੇ ਬੜੇ ਅੱਛੇ ਫਨਕਾਰ ਬੜੇ ਅੱਛੇ ਰਾਈਟਰ ਵੀ ਰਾਈਟਰ ਡਾਇਰੈਕਟਰ ਵੀ ਹਾਂ ਜੀ ਔਰ ਇਹ ਨੇ ਸਾਡੇ ਜ਼ੁਲਫਕਾਰ ਸਾਹਿਬ ਔਰ ਉਰਫ ਨੂਰਾਨੀ ਚਿਹਰਾ ਅੱਛਾ ਮੈਨੂੰ ਇੰਜ ਲੱਗਦਾ ਜੀ ਇਹਨੇ ਸਾਰਾ ਖਾ ਜਾਣਾ ਮੈਨੂੰ ਲੱਗ ਰਿਹਾ ਮੈਂ ਤੈਨੂੰ ਪਹਿਲੇ ਕਹਿ ਰਿਹਾ ਇਹਨੂੰ ਇੱਕ ਬੋਟੀ ਦੇ ਨਾਲ ਸ਼ੋਰਬਾ ਤੋਂ ਇਹ ਨੇ ਜੀ ਇੱਧਰ ਆ ਬੇਟੇ ਇੱਧਰ ਆ ਇਹ ਨੇ ਜੀ ਸਾਡੇ ਬੜੇ ਪਿਆਰੇ ਮੇਰਾ ਮਤਲਬ ਕਿ ਬੱਚਾ ਨਾ ਇਹਦਾ ਇਹ ਖੂਬਸੂਰਤ ਇਹਦਾ ਨਾਮ ਮੈਂ ਰੱਖਿਆ ਖੂਬਸੂਰਤ ਸਿੱਧਾ ਨਾਮ ਵਾਕ ਅਹਿਮਦ ਨਹੀਂ ਤੁਸੀਂ ਇਹ ਵੇਖੋ ਨਾ ਮਤਲਬ ਇਹ ਆਲੂ ਗੋਸ਼ ਦੀ ਸ਼ਕਲ ਹੁੰਦੀ ਹੈ ਮੈਂ ਹਾਂਡੀ ਪੱਕਦੇ ਵੇਖ ਕੇ ਸੋਚਣ ਡਿਆ ਕਿ ਮੈਂ ਇਹਨਾਂ ਨੂੰ ਕਿਉਂ ਲੈ ਆਇਆ ਦੇਖੋ ਬਿਲਕੁਲ ਸੇਮ ਘਰੇਲੂ ਉਹਦਾ ਹੈਗਾ ਆ ਹਾਂਡੀ ਦਾ ਕਲਰ ਜ਼ਿਆਦਾ ਬਣਾਉਣਾ ਸੀ ਜ਼ਿਆਦਾ ਭਾਵੇਂ 2 ਕਿਲੋ ਹੁਣ ਮੈਂ ਕਿਥੋਂ ਪੂਰਾ ਲੇਲਾ ਲਾ ਕੇ ਸੁੱਟ ਲੈ ਵਿੱਚ ਇਹ ਸਿਰਫ ਗੱਲਾਂ ਹੀ ਬਣੀਆਂ ਨੇ ਅਫਤਾਰੀ ਕਰਕੇ ਨਹੀਂ ਖਾਦਾ ਜਾਂਦਾ ਲੈ ਸਾਨੂੰ ਪੱਕਾ ਰੱਖ ਜੀ ਕਲਵੰਜੀ ਏ ਕਲਵੰਜੀ ਏ ਮੈਂ ਕਿਹਾ ਤਾਹਰ ਭਾਈ ਨੇ ਮਾਸ਼ਾਅੱਲਾ ਆਪਣੀ ਲਾਈਫ 'ਚ ਬੜੀ ਸੁਰੀਲੀ ਰੋਟੀ ਖਾਧੀ ਹੈ ਹੈ ਜੀ ਚੰਗੀ ਰੋਟੀ ਖਾਧੀ ਹੈ ਲੇਕਿਨ ਜ਼ਫਰੀ ਖਾਨ ਨੇ ਜਦੋਂ ਵੀ ਰੋਹਾਨੀ ਦੀ ਰੋਟੀ ਮਗਾਈ ਪਹਿਲੇ ਉਹਦੀ ਸ਼ਕਲ ਬਣਾਈ ਸ਼ਕਲ ਬਣਨੀ ਚਾਹੀਦੀ ਹੈ ਔਰ ਅਸਲ ਹੋਣੀ ਵੀ ਹਾਂ ਜ਼ਾਇਕਾ ਹੀ ਕਾਫੀ ਨਹੀਂ ਲੇਕਿਨ ਖੂਬਸੂਰਤ ਹੋਣਾ ਜ਼ਰੂਰੀ ਕਈ ਤੁਸੀਂ ਹੋਟਲਾਂ ਤੇ ਜਾਂਦੇ ਹੋ ਨਾ ਜੀ ਜੀ ਵੀ ਤੁਸੀਂ ਕਿਹਾ ਵੀ ਆਲੂ ਕੀਮਾ ਲਾਇਆ ਤੇ ਉਹ ਕੋਲ ਆਲੂ ਕੀਮਾ ਵੀ ਤੁਹਾਨੂੰ ਇੰਜ ਲੱਗਦਾ ਜਿਵੇਂ ਉਹ ਗਰੀਸ ਨਾਲ ਪੱਕਿਆ ਹੋਰ ਹੀ ਤਰ੍ਹਾਂ ਦਾ ਸ਼ਕਲ ਹਾਂਡੀ ਦੀ ਹਾਂ ਜੀ ਜਿਵੇਂ ਮੇਰੀ ਵਾਈਫ ਹੈ ਨਾ ਉਹਨੇ ਹਾਂਡੀ ਬਣਾਣੀ ਨਾ ਜ਼ਫਰੀ ਮੈਂ ਖਾਧੀ ਹੈ ਬਾਜੀ ਦੇ ਹੱਥੇ ਉਹਨੇ ਮੈਨੂੰ ਉਹਨੇ ਟਕਾਪ ਕੋ ਕੇ ਕੀ ਕਹਿਣਾ ਕਿ ਆ ਕੇ ਵੇਖ ਲਓ ਅਫਤਾਰੀ ਦਾ ਮਜ਼ਾ ਆਏਗਾ ਇਨਸ਼ਾਅੱਲਾ ਦੇਖੋ ਨਾਜ਼ਰੀਨ ਕੇ ਪਹਿਲਾ ਰੋਜ਼ਾ ਔਰ ਪਹਿਲੇ ਰੋਜ਼ੇ ਦਾ ਹਰ ਚੀਜ਼ ਸਾਡੇ ਸਾਹਮਣੇ ਬਣ ਰਹੀ ਹੈ ਇਸ ਟਾਈਮ ਕਿੰਨਾ ਕੁ ਤੜਫੇ ਹੋਵਾਂਗੇ ਅਸੀਂ ਦੱਸੋਗੇ ਤੁਸੀਂ ਸ਼ੋਰਬੇ ਚ ਧਨੀਆ ਪੱਕਿਆ ਹੋਇਆ ਖਾਂਦੇ ਹੋ ਕਿ ਕੱਚਾ ਕੱਚਾ ਖਾਂਦੇ ਪੱਕਿਆ ਹੋਣਾ ਚਾਹੀਦਾ ਤਾਂ ਪੱਕਿਆ ਹੋਵੇ ਫਿਰ ਹੁਣੇ ਪਾ ਦੇ ਮੈਨੂੰ ਕੱਚਾ ਵੀ ਸੁੱਟ ਦੇ ਤੂੰ ਉਹਦਾ ਟੇਸਟ ਹੁੰਦਾ ਨਾ ਇੱਕ ਹੁੰਦਾ ਕਿ ਜਦੋਂ ਤੁਸੀਂ ਹਾਂਡੀ ਲਾਉਣ ਤੋਂ 3-4 ਮਿੰਟ ਪਹਿਲੇ ਹਾਂਜੀ ਉਹ ਨਾ ਖਾਣਾ ਜੇ ਜਾਂ ਅੱਧਾ ਘੰਟਾ ਪਹਿਲੇ ਉਹ ਨਾ ਖਾਣੇ ਹਾਂ ਯਾਨੀ ਉਹਦੇ ਨਾਲ ਧਨੀਆ ਦੀ ਖੁਸ਼ਬੂ ਵੀ ਆਉਂਦੀ ਹੈ ਉਹ ਉਹਦੇ ਨਾਲ ਇਹ ਜਿਹੜਾ ਵੀ ਪਹਿਲੇ ਪਾ ਦਈਏ ਉਹਦੀ ਧਨੀਆ ਦੀ ਉਹ ਫਿਰ ਧਨੀਆ ਮਰ ਜਾਂਦਾ ਉਹ ਉੱਡ ਜਾਏਗੀ ਤੇ ਉਹਦੇ ਨਬਾਤਾਤ ਰਹਿ ਜਾਣਗੇ ਜ਼ਫਰੀ ਖਾਨ ਅੱਜ ਸਾਲਣ ਮੈਨੂੰ ਬਹੁਤ ਉਹਨਾਂ ਨਾਲ ਮਿਲਿਆ ਤੇ ਇਹ ਲੜਾਈ ਪਿੰਡੋਂ ਬਿਹਤਰੀਨ ਹੋ ਗਈ ਬਾਹਰੋਂ ਵੇਖਣਾ ਓ ਯਾਰ ਬਾਹਰੋਂ ਕਿਹੜਾ ਵੀ ਅਸੀਂ ਕਿਹੜਾ ਬਾਹਰ ਤੂੰ ਨਾਲ ਲਾ ਕੇ ਛੱਡ ਰਹੀ ਨਾ ਤੂੰ ਨਹੀਂ ਬਾਹਰੋਂ ਤੈਨੂੰ ਕਾਪੀ ਕਰ ਰਹੀ ਹੈ ਬਸ ਮੱਠੀ ਆ ਕੇ ਦੇ ਉੱਤੇ ਹੁਣ ਇਹਨੂੰ ਨਾ ਉੱਪਰ ਟੱਕਣ ਦੇ ਕਹਿੰਦੇ ਨੇ ਖਰਬੂਜ਼ਾ ਦੇਖ ਕੇ ਖਰਬੂਜ਼ਾ ਦਾ ਰੰਗ ਫੜਦਾ ਆਹ ਨੀਲੀ ਤੈਨੂੰ ਦੇਖ ਕੇ ਰੰਗ ਫੜਦੀ ਭਾਈ ਤਾਹਰ ਇਹਦਾ ਬਣਾਉ ਜਾ ਤੰਗੀ ਯਾਰ ਇਹ ਚੁੱਕ ਤਰਾ ਚੀਜ਼ ਆ ਇਹ ਚੁੱਕ ਕਿੱਧਰ ਲੈ ਜਾ ਇਹ ਵੀ ਚੁੱਕ ਲੈ ਐ ਪੁਦੀਨਾ ਕਾਹਦੇ ਚ ਪਾਉਣਾ ਪੁਦੀਨਾ ਚਟਨੀ ਬਣਾਣੀ ਹੈ ਨਾ ਅੱਛਾ ਪੁਦੀਨਾ ਆਇਆ ਹਾਂ
ਹਰੀ ਚਟਣੀ ਚਟਣੀ ਚ ਪਾਉਣਾ ਨਾ ਨਾ ਪਾਉਣਾ ਨਾਜ਼ਰੀਨਾ ਦੇਖੋ ਸੀ ਆਪ ਖਾਣ ਦੀ ਤਿਆਰ ਕਰ ਰਹੇ ਆ ਕਿਉਂਕਿ ਖਾਣੀ ਵੀ ਆਪ ਹੀ ਆਹੋ ਔਰ ਆਸਫ ਸ਼ਾਹ ਸਾਡੀ ਵੀਡੀਓ ਬਣਾ ਰਿਹਾ ਤਿੰਨ ਮਹੱਲਿਆਂ ਦਾ ਰਜ਼ਾਕਾਰ ਹੁੰਦਾ ਤੇ ਸਭ ਤੋਂ ਜ਼ਿਆਦਾ ਮਜ਼ੇ ਵਾਲੀ ਗੱਲ ਇਹ ਵੇ ਕਿ ਅਸੀਂ ਅੱਜ ਜ਼ਫਰੀ ਸਾਹਿਬ ਨੇ ਸਾਡੀ ਦਾਵਤ ਕੀਤੀ ਹੈ ਇਹਦੇ ਵਿੱਚ ਰੱਖੋ ਨਾ ਧਨੀਆ ਔਰ ਇੱਥੇ ਇੱਕ ਇੱਕ ਤੀਲਾ ਚੋਕ ਕੇ ਜਿਸ ਤਰ੍ਹਾਂ ਤੋੜੀਦਾ ਹਾਂਜੀ ਹਾਂਜੀ ਰੱਖੋ ਨਾ ਵੀ ਇੱਥੋਂ ਇੰਜ ਚਾਵਲਾਂ ਤੇ ਪਾਣ ਵਾਲਾ ਆਲੂ ਗੋਸ਼ਤ ਮੈਂ ਕਿਹਾ ਮੈਂ ਉਹ ਵੀ ਖਾਵਾਂਗਾ ਹਾਲਾ ਮੈਨੂੰ ਚਾਵਲ ਮਨਾ ਇਸ ਤਰ੍ਹਾਂ ਵੇਖੋ ਬਾਊ ਜੀ ਇਹਨੂੰ ਇੰਜ ਕਰੀਦਾ ਨਾ ਮੈਂ ਆਸਫ ਸ਼ਾਹ ਨੂੰ ਨੀ ਖਾਣ ਦੇਣਾ ਮੈਂ ਖਾਵਾਂਗਾ ਚਾਵਲ ਮੈਂ ਭੈਣ ਵੈਸੇ ਘੱਟ ਖਾਣਾ ਕਿਉਂ ਭਲਾ ਭੁੱਖ ਲੱਗ ਜਾਂਦੀ ਛੇਤੀ ਚਾਵਲ ਖਾਦੇ ਹੋਣ ਤੇ ਬਾਅਦ ਚ ਭੁੱਖ ਲੱਗ ਜਾਂਦੀ ਛੇਤੀ ਮੈਂ ਸਮਝੇ ਤੇਰੇ ਸਾਹਮਣੇ ਪੱਕਦੇ ਹੀ ਨੀ ਜਦੋਂ ਘਰ ਵੀ ਵੜਦਾ ਢੱਕਣਾ ਕਰਤਾ ਕਿ ਨਹੀਂ ਵਾਹ ਜੀ ਵਾਹ ਵਾਹ ਜੀ ਅਸਲਾਮ ਵਾਲੇਕੁਮ ਭਾਈ ਜਨਾਬ ਆਸਫ ਸ਼ਾਹ ਸਾਹਿਬ ਦੁਬਈ ਏਅਰਪੋਰਟ ਤੇ ਉਤਰੇ ਨਾ ਜਹਾਜ਼ ਜਦੋਂ ਇੰਜ ਕਰਕੇ ਇਹੋ ਜਿਹਾ ਬੰਦਾ ਜਹਾਜ਼ ਨੂੰ ਕਹਿ ਰਹਿੰਦਾ ਝੰਡੀ ਪਕੜ ਕੇ ਜਿਹੜਾ ਗ੍ਰੀਨ ਜੈਕਟ ਪਾਈ ਹੁੰਦੀ ਹੈ ਅਲਾਓ ਨਹੀਂ ਨਾ ਹੁੰਦੀ ਹੋਰ ਕਿਸੇ ਨੂੰ ਯਾ ਮੈਂ ਕਿਹਾ ਇਹੋ ਜਿਹਾ ਬੰਦਾ ਨਾ ਐਵੇਂ ਸਾਰਾ ਸਟਾਫ ਕਹਿ ਰਿਹਾ ਹੁੰਦਾ ਕਿ ਯਾਰ ਇਹ ਬੰਦਾ ਨਾ ਜਹਾਜ਼ ਦੇ ਥੱਲੋਂ ਬਾਹਰ ਨਹੀਂ ਆ ਰਿਹਾ ਬਾਅਦ ਚ ਅੱਧੇ ਕੁ ਘੰਟੇ ਬਾਅਦ ਪਤਾ ਲੱਗਦਾ ਕਿ ਜਹਾਜ਼ ਦੇ ਟਾਇਰ ਥੱਲੇ ਇਹਦਾ ਪੈਰ ਆਇਆ ਜਦੋਂ ਹੌਲੀ ਹੌਲੀ ਨਹੀਂ ਆ ਰਿਹਾ ਹੁੰਦਾ ਇਹੋ ਜਿਹੇ ਬੰਦੇ ਨੂੰ ਬੱਚੇ ਨੂੰ ਸਕੂਲ ਵੀ ਪੁੱਛ ਨਾ ਅੱਬੂ ਕਾ ਨਾਮ ਕਿਆ ਫਜ਼ੂਲ ਫਜ਼ੂਲ ਪਿਆਰ ਨਹੀਂ ਕਰਤੇ ਹਮੇ ਜ਼ਫਰੀ ਖਾਨ ਕੋ ਟਾਈਮ ਦਿੱਤੇ ਹਮੇ ਨਹੀਂ ਦਿੱਤੇ ਸਿਲਾ ਵੀ ਤਾਂ ਤੁਸੀਂ ਦੇਖੋ ਨਾ ਜ਼ਫਰੀ ਸਾਹਿਬ ਕਿ ਤੁਸੀਂ ਆਸਟ੍ਰੇਲੀਆ ਗਏ ਹੋ ਤੇ ਆਸਫ ਸ਼ਾਹ ਨਾਲ ਗਏ ਇਹ ਪਿਆਰ ਸਾਨੂੰ ਜਿੱਥੇ ਲਾਈਟ ਜਿਹਾ ਵੀ ਚਾਂਸ ਲੱਗਿਆ ਨਾ ਕਿ ਵੀ ਹਾਂ ਲਿਜਾਣਾ ਹੀ ਕਿਸੇ ਨੂੰ ਤੇ ਅਸੀਂ ਉਹਨੂੰ ਕਿਹਾ ਚਲੋ ਜੀ ਅੱਗੇ ਅਸੀਂ ਵੀ ਉੱਥੇ ਕਿਹਾ ਕਿ ਨਹੀਂ ਵੀ ਮੇਰਾ ਬੇਟਾ ਜਾਏਗਾ ਜਾਂ ਮੇਰਾ ਭਰਾ ਜਾਏਗਾ ਜਾਂ ਫਲਾਣਾ ਮੈਂ ਕਿਹਾ ਜਿਹੜਾ 24 ਘੰਟੇ ਨਾਲ ਹੈ ਉਹ ਹੀ 24 ਘੰਟੇ ਨਾਲ ਹੋਏਗਾ ਨਾਲ ਹੋਵੇਗਾ ਇਨਸ਼ਾਅੱਲਾ ਅੱਲਾ ਨੇ ਕੀਤਾ ਉਹੀ ਹੋਇਆ ਔਰ ਬਹੁਤ ਮਜ਼ਾ ਆਇਆ ਆਸਟ੍ਰੇਲੀਆ ਆਸਟ੍ਰੇਲੀਆ ਦਾ ਫਿਰ ਆਸਟ੍ਰੇਲੀਆ ਦਾ ਵੀਜ਼ਾ ਪਾਈ ਮਲਟੀਪਲ ਲੱਗ ਗਿਆ ਵੀਜ਼ਾ ਪਹਿਲੀ ਵਾਰ ਇਹਦਾ ਹਲੇ ਤੱਕ ਗੋਜਰੇ ਦਾ ਨਹੀਂ ਲੱਗਿਆ ਤੇ ਹਿਸਾਬ ਨਾਲ ਨਹੀਂ ਗੋਜਰੇ ਦਾ ਨਹੀਂ ਦੇਣਾ ਨਹੀਂ ਕਿਸੇ ਨੇ ਨਹੀਂ ਪਾਇਆ ਹਾਂ ਕਿਉਂ ਨਹੀਂ ਕਿਉਂਕਿ ਇਹ ਨਾ ਇਹ ਗੋਜਰੇ ਵਾਲੇ ਤੰਗ ਨੇ ਇਹਦੇ ਕੋਲੋਂ ਤੁਸੀਂ ਗੋਜਰੇ ਦੀ ਗੱਲ ਕਰਦੇ ਪੈਸਰੇ ਵਾਲੇ ਬਹੁਤ ਤੰਗ ਨੇ ਸਾਰੇ ਪੱਤੇ ਲੈ ਜਾਣੇ ਬੱਕਰੇ ਦੀ ਖਾਲ ਲੱਗਦੀ ਹੈ ਇਹ ਨੀ ਕਰ ਲੋ ਮੇਰਾ ਦਿਲ ਕਹਿ ਰਿਹਾ ਕਿ ਇਹਦੇ ਨਾਲੋਂ ਚੰਗੀ ਚਟਨੀ ਕਿਸੇ ਨੇ ਨਹੀਂ ਜੇ ਹੋਇਆ ਤੇ ਜ਼ਮੀਨ ਤੇ ਰੱਖ ਕੇ ਕੁੱਟੋ ਨਾ ਮੈਂ ਕਹਿੰਦਾ ਭਾਵੇਂ ਮੇਰੇ ਸਿਰ ਤੇ ਰੱਖ ਕੇ ਕੁੱਟੋ ਮੈਨੂੰ ਚਟਨੀ ਚਾਹੀਦੀ ਬਸ ਬਿਸਮਿਲਲਾ ਲੇਕਿਨ ਬਾਹਰ ਇੱਕ ਪੱਤਾ ਵੀ ਗਿਰਿਆ ਤੇ ਮੈਂ ਤੇਰੀ ਲਾਸ਼ ਸੁੱਟ ਦੇਵਾਂਗਾ ਓਏ ਲਾ ਖੈਰ ਕਰੇ ਭਾਂਜੀ ਉਹ ਤੋੜ ਦਿੱਤਾ ਹੈ ਉੜਦਾ ਨਹੀਂ ਚੱਲ ਬਈ ਸਿੱਧੇ ਆ ਐ ਨਮਕ ਪਾਓ ਵਿੱਚ ਇਹੋ ਜਿਹਾ ਨਮਕ ਪਾਓ ਹੈ
इस चटनी ते मेनू बहुत गुस्सा, मैं बड़ी कुटनी है। नमक पाओ ना थोड़ा जिहा, नमक इधर आओ, तुसीं ਇਹਨੂੰ ਥੋੜਾ ਜਿਹਾ ਇੱਥੇ ਪਾਵਾਂ, ਇੱਥੇ ਰੱਖ ਕੇ ਤੇ ਕੁੱਟੀ ਜਾਓ, ਕੁੱਟੀ ਜਾਵੇ ਤੂੰ ਚਟਨੀ ਸਾਹਮਣੇ ਖਲੋਤੀ ਤੇਰੀ ਗੰਮ ਐਨ ਨਾ ਨਾ ਟੈਨਸ਼ਨ ਕਾਹਦੇ ਲਈ ਜੀ, ਪਕੌੜਾ ਇਸ ਨਾਲ ਤਲਾਂਗੇ ਨਾ ਲਾ ਕੋੜਾ ਟੈਂਡੇ ਦੇ ਵਿੱਚ ਜਦੋਂ ਤੁਸੀਂ ਬੈਂਗਨ ਵਾਲੇ ਚੌਲਾਂ ਦੇ ਉੱਤੇ ਜਦੋਂ ਇੰਜ ਆਲੂ ਦਾ ਖਾ ਕੇ ਨਾ ਪਲਾਓ ਤੇ ਨਾਲ ਜਦੋਂ ਇੰਜ ਤੁਸੀਂ ਇੰਜ ਬੇਸਨ ਨਾਲ ਬੈਂਗਨ मैं नहीं जाना खेड़ियां दे नाल नहीं, ओ साडा एक डायरेक्टर है ना ते ओदी ओ नाजिन बस ना एवें फिल्मां दी ओपनिंगां करी जांदा ते फिल्म फुल्म बनांदा कोई नहीं ते मैं ते हनीएल बेला तमासील ड्रामा कर रहे, तुसीं भी शायद ड्रामे सो सारी बड़ी अच्छी कास्ट सी ते आके कहता हनी ते जफरी मैं तुम दोवों लैके फिल्म शुरू करन लगा, मैं क्या वाह जी वाह क्या बात है, फैसल ना आया था। अच्छा ते मैं क्या हनीर बेला कहता फिल्म का की ना है, कहता फिल्म का नाम है काला तूफान, ते हनीर बेला कहता हाय फिल्म का नाम भी वो रख लिया है ताकि घर च पिया आटा भी उड जाए बाहरों ते आने की गल छड़ती हो ना तुसीं जिहड़ा घर च पिया है कहिंदा ਉਹ ਵੀ ਉੱਡ ਗਿਆ, ਉਹ ਨਾ ਰੱਖ ਲਿਆ ਫਿਲਮ ਦਾ, ਉਹ ਫੈਸਲ ਨੂੰ ਤੁਸੀਂ ਸਾਰੇ ਜਾਣਦੇ ਹੋ। ਉਹ ਯਾਰ ਤੌਬਾ ਮੈਨੂੰ ਮੈਂ ਕਹਿੰਦਾ ਐਡੀ ਕੋਈ ਖੂਬਸੂਰਤ ਗੱਲ ਲੱਗਦੀ ਹੈ ਕਿ ਵੀ ਕਹਿੰਦਾ ਨਾ ਵੀ ਉਹ ਰੱਖ ਲਿਆ ਜਿਹੜਾ ਬਾਹਰੋਂ ਤੇ ਕੀ ਲਿਆਉਣਾ, ਬਾਹਰੋਂ ਦਾ ਤੇ ਹੈ ਹੀ ਨਹੀਂ ਜਿਹੜਾ ਘਰ ਚ ਪਿਆ ਉਹ ਵੀ ਉੱਡ ਗਿਆ। तेनू मैं फिर कह रहे हैं नहीं देनी रोटी नहीं देने चावल देने ने बस, असि भावे नमाज पढ़ लगे हांडी चुके दौड़ चाहिए ऐ मैं कहना सके एक हुंदा है पक्या होया धनिया, ऐ जरा अद्धा पक्या होएगा अद्धा कच्चा होएगा, मैं वहां भी बिजली तो पक गया नहीं ना हांडी ओदो धनिया पा, उस तो बाद धनिया सुती है खुशबू आ धनिया दी। एक और छोटी जी आइटम कर ली चीरा दे हरिया मिर्च, नहीं चीरा उंजी उंजी साबत कहंदे ने जिन्ना ज्यादा चलो चलो बताइए जरा मैं नहीं चलिए खुशबू तो फूल यार जो पकौड़े बैंगन ने ना जिहड़ियां चीजां बाकी तू बना रहे है ना सारा कुछ साडे चावल शावल ए वेख्या दम चुकिया ही मामे नूं पुछ लो इहो जिहा कहिंदा मेरी इजाजत तों बगैर कुछ इहो जिहा कहिंदा हुंदा मैं तुम्हें कहा ही खाओ कच्चे हो देखो जी नार दाना कुट रहे हैं बड़ी गल है वो तोड़े चंगी तरह और दोबारा पानी एक पानी और लिया हो यार ऐ सही बन गया है
ਮੈਂ ਕਿਹਾ ਚਾਵਲ ਪੱਕ ਗਏ ਨੇ ਹਾਂਜੀ ਕਦੋਂ ਦੇ ਕੱਢ ਕੇ ਜ਼ਰਾ ਜ਼ਿਆਰਤ ਤੇ ਕਰਾਓ ਇੱਧਰ ਲਿਆਓ ਪਾਣੀ ਪਾ ਪਾ ਲਿਆ ਯਾ ਵਾਜੀ ਦਾ ਇਹਨਾਂ ਨੂੰ ਜ਼ਰਾ ਹਲਾਓ ਔਰ ਕਹਿ ਮਾਲਾ ਕਿੱਥੇ ਦੁੱਧ ਕਿੱਥੇ ਆ ਦੋ ਛੋਟਾ ਜਿਹੜਾ ਬਣਾਉਣਾ पदीना ते पदीना कजन होंगे जो देसी केड़ा मैं नहीं पता ब्रैलर बंदा हर सब्जी बीज के ना बाद अंदर ला ला ते जल्दी ला ला चटनी अनारदाना भी पैना बकरी चटनी बनाउण दई सही बंदा चटनी करवाया आदमी है फ्रिज ते एसी दा मकैनिक चटनी कीती इंज चटनी ला के ते इंज बुट्टी ते आलू तोड़ के ते इंज शोरबे च इंज नान डबो के खाना ना पूरा होर मजा आंदा भाई खोल लेण दियो जे बंदा रोजा पहले ही तोड़वा दंदा हुंदा नहीं अल्लाह रहम करे हुन रह किन्ना गया मैं डेढ़ घंटा ते रह गया मैं वाह वाह आ यार आ देखो क्या बैंगन और इधर देखो क्या पकौड़े और क्या चटनी मेरा अगर रोजा ना हुंदा ना तो पहला पूरे थी गया अल्लाह की नेमतों का रोजा खुलने के बाद एहसास सामने भी पई है नहीं खा नहीं खा रहे भैन दो भराओ कमाल किस्म दी चीजा बन गई भाई ताहर ने आ गए बैंगन और ज्यादा नाल नहीं सानू मजा ये आ रहा है कि एक एक चीज तुम देखो इंज लगेगा तुम तो तुम दस्तरखान बाजार मंगवा के लाया तेरे सारी चीजा जफरी ने और जिदा असि बाद च मजा लेना है
ਸਤੂਤ ਜਿਹੜਾ ਜ਼ਫਰੀ ਖਾਨ ਸਾਹਿਬ ਨੇ ਇੱਥੇ ਦਰਖਤ ਲਾਇਆ ਆਪਣੇ ਫਾਰਮ ਹਾਊਸ ਤੇ ਹਰ ਚੀਜ਼ ਅਸੀਂ ਇੱਥੋਂ ਹੀ ਇਕੱਠੀ ਕੁੱਠੀ ਕਰਕੇ ਬਣਾਈ ਹੈ रोटी अभी बाकी है मेरे दोस्त बस असी नमाज पढ़ ली फिर उस तो बाद रोटी खाने लो जी असी नमाज पढ़ के क्यों भाई ताहर नमाज पढ़ के जरा अद्धा को घंटा रेस्ट भी कर लीए जरा थोड़ा जिहा नाल मैनू बकरी का दुध पिया है जफरी ने क्या आला के जिद च मिठे की जरूरत ही नहीं क्या बात बकरी का दुध इतना ताकतवर और सही हुंदा है मझ का भी नहीं इतना सही कट्टा करना सी चावल बिलकुल नहीं खांदा लेकिन जिवें दा सालन बनाया ना जफरी खान ने चावल दे पान वाला है आलू वाला जिहड़ा पुलाव है वैसे भी एक अंतीक चीज है आलू गोभी चावल ना मैनू भी बहुत पसंद है रोटी बाद चो खाई दी चावल चलो जिथे जिथे मेरे भैन भरा वेख रहे ਉਹਨਾਂ ਨੂੰ ਅੱਜ ਇਸ ਗੱਲ ਦਾ ਯਕੀਨ ਹੋਇਆ ਕਹਿੰਦਾ ਕਿ ਤਾਰ ਭਾਈ ਤੇਰੇ ਨੇ ਝੂਠ ਬੋਲ ਰਿਹਾ ਕਿ ਗਾਣਾ ਅੱਛਾ ਹੈ ਗਾਣਾ ਬੜਾ ਕਮਾਲ ਹੈ ਕੀ ਬਾਤ ਹੈ ਮੈਂ ਫਿਰ ਅਸੀਂ ਡਰਾਮਾ ਕਰ ਰਹੇ ਭਾਵੇਂ ਆਸਫ ਮੈਂ ਸਾਰੇ ਅਤੇ ਉਹ ਨਾ ਰਿਕਾਰਡ ਦੀ ਕੁੜੀ ਉਹ ਘਰ ਖਾਣਾ ਬਣਾ ਕੇ ਗੁਰਦੇ ਕੀਮਾ ਵੀ ਆਲੂ ਗੋਸ਼ਤ ਵਾਹ ਅਤੇ ਨਾਲ ਨਾ ਮਸਲ ਅੱਛਾ ਉਹ ਹੁਣ ਭਾਵੇਂ ਆਸਫ ਖਾ ਰਿਹਾ ਰੋਟੀ ਅਤੇ ਉਹਨੇ ਤਿੰਨ ਵਾਰੀ ਭਾਵੇਂ ਆਸਫ ਨੂੰ ਕਿਹਾ ਮਸਲ ਵੀ ਚੈੱਕ ਕਰੋ ਮਸਲ ਵੀ ਚੈੱਕ ਕਰੋ ਭਾਵੇਂ ਆਸਫ ਨਾਲ ਕੀਮੇ ਨੂੰ ਵੀ ਜੁੜਿਆ ਉਹਨੇ ਚੌਥੀ ਵਾਰੀ ਕਿਹਾ ਤਾਂ ਕਹਿੰਦੇ ਇਹ ਤੇ ਅਸੀਂ ਖਾਂਦੇ ਹੀ ਰਹਿੰਦੇ ਹਾਂ ਲੈ ਬੰਦਾ ਬੱਚੇ ਕੀਮਾ ਤੁਸੀਂ ਪਹਿਲੀ ਵਾਰੀ ਖਾਂਦਾ ਇਹ ਤੇ ਅਸੀਂ ਖਾਂਦੇ ਰਹਿੰਦੇ ਮਸਲ ਤਾਂ ਕਹਿੰਦੇ ਅਸੀਂ ਖਾਂਦੇ ਰਹਿੰਦੇ
क्या बात है, बहुत आदर सही नमक मेरा हर शै परफेक्ट। आसिफ इकबाल साहब को मैं पहले ही कहांगा, मैंने दस दिता जेड़ा भी मैं नहीं होए ताडा आसिफ इकबाल साहब आना ना जिस दिन मैं जफरी खान साहब नूं स्पेशली कह नहीं मैं तुम दोनों से टैली करना एक भाड़ा सुन लैके बराबर ठीक हो गया एक अद्धे दिन एक दो दिन बाद ही भाजी इंशाल्लाह आते रहोगे मैं पुछूंगा भाई ताहर आएगा खिलाने वाले की नीयत हो तो सब कुछ अच्छा हो जाता अच्छा हो जाता दरखास्त सारे जिन्हें व्यूअर्स देख रहे ने अपने दोस्तों नूं सारी वीडियो शेयर भी करनी है लाइक भी करनी है और साडे लई दुआ भी करनी है जफरी खान साहब लई दुआ करनी है खास तौर पर ये सब तो वड्डी गल कि कल्ला विलॉग नहीं ये सवाब भी है ते रोज़ियां दे विच सारयां नूं बुलाना दोस्तां नूं बुलाना ते खाना खवाना ते बड़ी मेहरबानी शुक्रिया थैंक यू अल्लाह हाफिज़ अल्लाह हाफिज़।